ਇਹ ਜਿਹੜਾ ਭੰਗੜਾ ਕਲੱਬ ਆ is known for holding a whole variety of fundraisers, charities ਤੇ ਹੁਣ ਇੱਕ ਕਰਨ ਜਾ ਰਹੇ ਆ UBC culture show। ਕੋਵਿਡ ਦੌਰਾਨ 2 ਸਾਲ ਜਿਹੜਾ ਨਹੀਂ ਸ਼ੋ ਹੋਇਆ ਹੋਣ ਜਾ ਰਿਹਾ ਜੈਨੇਸਿਸ ਕਲੱਬ ਵਿੱਚ ਤੇ ਉੱਥੇ ਕੀ ਮਨੋਰੰਜਨ ਵਾਸਤੇ ਕੀ ਪ੍ਰੋਗਰਾਮ ਹੋਗਾ ਉਹ ਤੁਹਾਨੂੰ ਅਸੀਂ ਦੱਸਦੇ ਹਾਂ। ਅੱਜ ਦੋ ਬੱਚੀਆਂ ਸਾਡੇ ਸਟੂਡੀਓ ਵਿੱਚ ਪਹੁੰਚੇ ਆ ਜਿਹੜੇ ਇਸ ਕਲੱਬ ਦੇ ਇੱਕ ਤਾਂ ਪ੍ਰੈਜ਼ੀਡੈਂਟ ਹੈਗੇ ਨੇ ਤੇ ਇੱਕ ਡਾਇਰੈਕਟਰ ਹੈਗੇ ਆ। ਤੇ ਮੈਂ ਭੰਗੜਾ ਕਲੱਬ ਦੀ ਪਹਿਲਾਂ ਮੈਂ ਐਗਜ਼ੈਕਟਿਵ ਵਾਂਗ ਸ਼ੁਰੂ ਹੋਈ ਸੀ ਤੇ ਹੁਣ ਫਿਰ ਡਾਇਰੈਕਟਰ ਤੇ ਹੁਣ ਪ੍ਰੈਜ਼ੀਡੈਂਟ ਇਸ ਸਾਲ। ਕਿੰਨੇ ਕੁ ਜਾਣੇ ਇਸ ਕਲੱਬ ਦੇ ਵਿੱਚ ਪ੍ਰੋਬਲਮ ਸ਼ਾਮਲ ਆ? ਕਿੰਨੇ how big is your team? ਹਾਂਜੀ, ਸਾਡੇ ਹਰੇਕ ਸਾਲ 40 ਜਾਣੇ ਹੁੰਦੇ ਆ ਟੀਮ ਦੇ ਵਿੱਚ। ਭੰਗੜਾ ਜਾਂ ਗਿੱਧਾ ਪਾਉਂਦੀਆਂ ਦੋਨੇ ਜਾਣੀਆਂ ਪਾਰਟਿਸਿਪੇਟ ਕਰਦੀਆਂ ਆ? ਮੈਂ ਦੋਵੇਂ ਕੁਝ ਪਾਉਂਦੀ ਆ। ਸੋ ਬੋਲੀਆਂ ਵੀ ਪਾ ਲੈਂਦੇ ਤੁਸੀਂ? ਹਾਂਜੀ, ਮੰਮੀ ਨੇ ਸਿਖਾਈਆਂ ਜਿਹੜੀਆਂ ਹੁੰਦੀਆਂ ਥੋੜੀਆਂ ਹੁੰਦੀਆਂ। COVID ਆਇਆ ਰਾਈਟ obviously ਯੂਨੀਵਰਸਿਟੀ ਲਈ ਵੀ ਬਹੁਤ ਡਿਫਿਕਲਟ ਹੋਇਆ, ਕੁਝ ਤੁਹਾਨੂੰ ਕਲਾਸਿਸ ਆਨਲਾਈਨ ਵੀ ਲੈਣੇ ਪਏ। ਸੋ ਇਹ ਜਿਹੜਾ ਕਲੱਬ ਚਲਾਉਣਾ COVID ਦੇ ਵਿੱਚ ਕੀ ਹੋਇਆ, 2 ਸਾਲ ਪੂਰਾ ਕਲੱਬ ਬੰਦ ਹੋ ਗਿਆ। ਸੋ ਪਿਛਲੇ 2 ਸਾਲਾਂ ਦੇ ਵਿੱਚ ਵੀ ਜਿੱਦਾਂ ਅਸੀਂ ਹਰੇਕ ਸਾਲ $25,000 ਅਰਾਊਂਡ ਡਾਲਰਸ ਰੇਜ਼ ਕਰਦੇ ਆ ਚੈਰਿਟੀ ਲਈ। ਆਈ ਥਿੰਕ $50,000 ਰੇਜ਼ ਕੀਤੇ ਜਿਹੜੇ ਅਸੀਂ ਸਹਾਇਤਾ ਫਾਊਂਡੇਸ਼ਨ ਨੂੰ ਡੋਨੇਟ ਕੀਤੇ। ਇਹ ਚੀਜ਼ਾਂ 'ਚ ਖਰਚਾ ਆਉਂਦਾ। ਮੈਨੂੰ ਪਤਾ ਜਿਹੜਾ ਤੁਹਾਡਾ ਟਾਈਮ ਹੈ ਵੋਲੰਟੀਅਰ ਬੇਸ ਹੋਗਾ, ਹੈ ਨਾ? ਮੈਨੂੰ ਨਹੀਂ ਲੱਗਦਾ ਤੁਸੀਂ ਪੈਸੇ ਲੈਂਦੇ ਹੋਣਗੇ ਇਹ ਚੀਜ਼ ਵਾਸਤੇ, ਪਰ ਇਹਦੇ ਖਰਚੇ ਵੀ ਕਈ ਹੁੰਦੇ ਆ। ਸੋ ਫੰਡਿੰਗ ਇਹਦੀ ਕਿੱਥੋਂ ਆਉਂਦੀ ਹੈ? ਉਹ ਸਪਾਂਸਰਸ਼ਿਪ ਮਨੀ ਲੈ ਕੇ ਆਉਂਦੇ ਆ, ਸਾਡੇ ਫੰਡਰੇਜ਼ਰ ਥਨੀ ਸਾਡੇ ਉਹ ਖਰਚੇ ਚੱਲਦੇ ਤੇ ਫਿਰ ਅਸੀਂ ਉਹੀ ਟਰਾਈ ਕਰਦੇ ਵੀ ਅਸੀਂ ਉਹੀ ਪ੍ਰੋਫਿਟ ਆਪਣੇ ਇਵੈਂਟਸ ਤੋਂ ਡਬਲ ਬਣਾ ਕੇ ਤੇ ਫਿਰ ਸਾਂਝਾ ਟੀਵੀ ਵੇਖਦੇ ਵੀਰਸ ਦਾ ਸਵਾਗਤ ਹੈ ਅੱਜ ਦੇ ਖਾਸ ਮੁਲਾਕਾਤ ਪ੍ਰੋਗਰਾਮ ਵਿੱਚ। ਮੈਂ ਤੁਹਾਡੀ ਆਪਣੀ ਸੁਖੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਐਂਡ ਉਮੀਦ ਕਰਦੀ ਹਾਂ ਅੱਜ ਜਿੰਨੇ ਵੀ ਤੁਹਾਡੇ ਬੱਚੇ ਵੀ ਘਰ ਦੇ ਵਿੱਚ ਯੂਥ ਆ ਸਾਰੇ ਤੁਹਾਡੇ ਨਾਲ ਜੁੜਨਗੇ, ਬਿਕਾਜ਼ ਅੱਜ ਜਿਹੜਾ ਪ੍ਰੋਗਰਾਮ ਬਹੁਤ ਖਾਸ ਹੈ, ਖਾਸ ਕਰਕੇ ਸਾਡੇ ਯੂਥ ਨੂੰ ਲੈ ਕੇ। ਜਿਹੜੇ ਸਾਡੇ ਅੱਜ ਸਪੈਸ਼ਲ ਮਹਿਮਾਨ ਸਟੂਡੀਓ ਵਿੱਚ ਪਹੁੰਚੇ ਆ ਉਹਨਾਂ ਦੀ ਇੰਟਰੋਡਕਸ਼ਨ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗੀ ਕਿ ਸੈਟਰਡੇ ਫੈਬਰੂਅਰੀ 18 ਤਰੀਕ ਨੂੰ ਸਾਡੀ ਪੂਰੀ ਸਾਂਝਾ ਟੀਵੀ ਦੀ ਟੀਮ ਲਾਈਵ ਔਨ 에ਅਰ ਹੋਵੇਗੀ ਸੁਖੀ ਬਾਟ ਮੋਟਰਸ ਤੇ, ਜਿੱਥੇ ਉਹਨਾਂ ਦੀ 44ਵੀਂ ਐਨੀਵਰਸਰੀ, ਦੈਟਸ ਰਾਈਟ 44 ਇਅਰਸ ਇਨ ਦ ਬਿਜ਼ਨਸ ਅਸੀਂ ਮਨਾਉਣ ਜਾ ਰਹੇ ਹਾਂ। ਤੇ ਉਹਦੀ ਖੁਸ਼ੀ ਦੇ ਵਿੱਚ ਮਾਰਚ 11 ਨੂੰ ਇੱਕ ਗ੍ਰੈਂਡ ਪ੍ਰਾਈਜ਼ ਡਰਾ ਗਿਵ ਅਵੇ ਕੀਤਾ ਜਾਵੇਗਾ, ਜਿਹਦੇ ਵਿੱਚ $4400 ਕੈਸ਼, ਦੈਟਸ ਰਾਈਟ $4400 ਕੈਸ਼ ਗਿਵ ਅਵੇ ਕੀਤਾ ਜਾਊਗਾ ਇਸ ਖੁਸ਼ੀ ਦੇ ਵਿੱਚ। ਸੋ ਤੁਸੀਂ ਹਮ ਆ ਕੇ ਉੱਥੇ ਪਹੁੰਚਣਾ ਸੁਖੀ ਬਾਟ ਮੋਟਰਸ ਤੇ ਇਨ ਪਰਸਨ ਤੁਸੀਂ ਐਂਟਰੀਜ਼ ਆਪਣੇ ਪਾ ਕੇ ਜਾਓ। ਕੋਈ ਪਰਚੇਸ ਨੈਸੈਸਰੀ ਨਹੀਂਗਾ, ਸੋ ਯੂ ਡੋਂਟ ਨੀਡ ਟੂ ਪਰਚੇਸ ਐਨੀਥਿੰਗ, ਜਸਟ ਕਮ ਟੂ ਸੁਖੀ ਬਾਟ ਮੋਟਰਸ ਐਂਡ ਆਪਣੀ ਐਂਟਰੀ ਪਾ ਕੇ ਜਾਓ ਤੇ ਨਾਲ ਹੀ ਸਾਡੀ ਪੂਰੀ ਟੀਮ ਨੂੰ ਤੁਸੀਂ ਮਿਲ ਕੇ ਜਾਓ ਤੇ ਨਾਲ ਦੀ ਨਾਲ ਖਾਣੇ ਪੀਣੇ ਦਾ ਪੂਰਾ ਜਿਹੜਾ ਇੰਤਜ਼ਾਮ ਹੋਵੇਗਾ। ਸੋ ਮੇਕ ਸ਼ੋਰ ਯੂ ਗਾਇਜ਼ ਕਮ ਡਾਊਨ। ਸੋ ਫੈਬਰੂਅਰੀ 18 ਤਰੀਕ ਨੂੰ ਅਸੀਂ 1 ਤੋਂ 5 ਉੱਥੇ ਹੋਵਾਂਗੇ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਪੂਰੀ ਟੀਮ ਹੈ ਪਹੁੰਚਣਗੇ 5:30 ਜਦੋਂ ਡੋਰਸ ਖੁੱਲਣਗੇ ਜੈਨੇਸਿਸ ਥੀਏਟਰ ਡੈਲਟਾ ਦੇ ਵਿੱਚ। ਜੈਨੇਸਿਸ ਥੀਏਟਰ ਡੈਲਟਾ ਵਿੱਚ ਕੀ ਪ੍ਰੋਗਰਾਮ ਹੋਣ ਜਾ ਰਿਹਾ ਹੈ, ਯੂ ਡੋਂਟ ਵਾਂਟ ਟੂ ਮਿਸ ਦਿਸ ਸ਼ੋ, ਕਿ ਇੱਕ ਬਹੁਤ ਖਾਸ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ UBC ਭੰਗੜਾ ਕਲੱਬ ਵੱਲੋਂ। ਸੋ UBC ਭੰਗੜਾ ਕਲੱਬ ਇੱਕ ਇਹੋ ਜਿਹਾ ਕਲੱਬ ਹੈ ਜਿਹੜਾ ਅਸੀਂ ਕਹਿ ਸਕਦੇ ਪਾਇਨੀਅਰ ਭੰਗੜੇ ਦੇ ਵਿੱਚ ਹੈਗੇ ਨੇ। 1992 ਤੋਂ ਇਹ ਜਿਹੜਾ ਕਲੱਬ ਆ ਇਹ ਸ਼ੁਰੂ ਕੀਤਾ ਗਿਆ ਸੀਗਾ UBC ਦੇ ਬੱਚਿਆਂ ਤੋਂ। ਸੋ ਇੱਕ ਪਹਿਲਾ ਭੰਗੜਾ ਕਲੱਬ ਸੀਗਾ BC ਦੇ ਵਿੱਚ, ਜਿੱਥੇ ਸਾਡਾ ਪੰਜਾਬੀ ਕਲਚਰ, ਸਾਡੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕੀਤਾ ਗਿਆ ਸੀਗਾ। ਤੇ ਹੌਲੀ ਹੌਲੀ ਇਹ ਜਿਹੜਾ ਕਲੱਬ ਗਰੋ ਹੁੰਦਾ ਬਹੁਤ ਵੱਡੇ ਮਕਾਨ ਤੱਕ ਪਹੁੰਚ ਗਿਆ ਤੇ ਅੱਜ ਇਹ ਜਿਹੜਾ ਭੰਗੜਾ ਕਲੱਬ ਆ is known for holding a whole variety of fundraisers, charities ਤੇ ਹੁਣ ਇੱਕ ਕਰਨ ਜਾ ਰਹੇ ਆ UBC culture show। ਸੋ culture show ਇਹਨਾਂ ਦਾ 3 ਸਾਲਾਂ ਬਾਅਦ ਕੋਵਿਡ ਦੌਰਾਨ 2 ਸਾਲ ਜਿਹੜਾ ਨਹੀਂ ਸ਼ੋ ਹੋਇਆ ਹੋਣ ਜਾ ਰਿਹਾ ਜੈਨੇਸਿਸ ਕਲੱਬ ਵਿੱਚ ਤੇ ਉੱਥੇ ਕੀ ਮਨੋਰੰਜਨ ਵਾਸਤੇ ਕੀ ਪ੍ਰੋਗਰਾਮ ਹੋਗਾ ਉਹ ਤੁਹਾਨੂੰ ਅਸੀਂ ਦੱਸਦੇ ਹਾਂ। ਅੱਜ ਦੋ ਬੱਚੀਆਂ ਸਾਡੇ ਸਟੂਡੀਓ ਵਿੱਚ ਪਹੁੰਚੇ ਆ ਜਿਹੜੇ ਇਸ ਕਲੱਬ ਦੇ ਇੱਕ ਤਾਂ ਪ੍ਰੈਜ਼ੀਡੈਂਟ ਹੈਗੇ ਨੇ ਤੇ ਇੱਕ ਡਾਇਰੈਕਟਰ ਹੈਗੇ ਆ ਤੇ ਇਹ ਤੁਹਾਨੂੰ ਇਹ ਸ਼ੋਅ ਦੀ ਜਾਣਕਾਰੀ ਦੇਣਗੇ। ਸੋ ਇੱਥੇ ਵੀ ਦੱਸਦੀ ਵੀ ਸ਼ੋਅ ਦੀ ਟਿਕਟ ਵੀ ਬਹੁਤ ਸਸਤੀ ਹੈ, ਸਿਰਫ $10 ਦੀ ਆ। ਸੋ ਕੋਈ ਬਹਾਨਾ ਤੁਹਾਡੇ ਕੋਲ ਹੋਣਾ ਨਹੀਂ, ਤੁਸੀਂ 18 ਤਰੀਕ ਨੂੰ ਹੋਣੇ ਆਪਣੇ ਕੈਲੰਡਰਸ ਦੇ ਉੱਤੇ ਮਾਰਕ ਕਰ ਲਓ। ਤੇ ਬਾਹਲੀ ਦੇਰ ਨਾਲ ਲਾਉਂਦੀ ਹੋਈ ਮੈਂ ਦੋ ਜਿਹੜੀ ਪਿਆਰੀਆਂ ਬੱਚੀਆਂ UBC ਭੰਗੜਾ ਕਲੱਬ ਦੇ ਇੱਕ ਪ੍ਰੈਜ਼ੀਡੈਂਟ ਹੈਗੇ ਆ ਪ੍ਰਬਲੀਨ ਸੰਧੂ ਐਂਡ ਨਾਲ ਡਾਇਰੈਕਟਰ ਈਮਨ ਟਨੋਇਆ। ਸੋ ਆਓ ਰਲ ਕੇ ਆਪਾਂ ਇਹਨਾਂ ਦਾ ਸਵਾਗਤ ਕਰੀਏ। ਵੈਲਕਮ ਟੂ ਦ ਸ਼ੋ ਗਰਲਸ ਐਂਡ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮਚ।
So Prableen and Eamon, thank you ਤੁਸੀਂ ਟਾਈਮ ਕੱਢ ਕੇ ਤੁਸੀਂ ਅੱਜ ਸਾਡੇ ਸਟੂਡੀਓ ਪਹੁੰਚੇ ਆ ਐਂਡ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਵਧਾਈਆਂ ਦੇਣਾ ਚਾਹੁੰਦੇ ਆ because you guys are holding such a fantastic program as the UBC culture show. ਇਹਦੇ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਪਰ ਸਭ ਤੋਂ ਪਹਿਲਾਂ ਤੁਸੀਂ ਥੋੜਾ ਜਿਹਾ ਆਪਣੇ ਬਾਰੇ ਜਾਣਕਾਰੀ ਦਿਓ। ਪ੍ਰਬਲੀਨ ਪਹਿਲਾਂ ਤੁਸੀਂ ਸ਼ੁਰੂ ਕਰੋ। ਹਾਂਜੀ everyone, my name is Prableen, as you know, ਤੇ ਮੈਂ ਤੀਜੇ ਸਾਲ ਦੇ ਵਿੱਚ ਪੜ੍ਹਦੀ ਹਾਂ UBC ਤੇ ਮੇਰਾ ਤੀਜਾ ਸਾਲ ਹੋ ਗਿਆ ਭੰਗੜਾ ਕਲੱਬ ਦੇ ਉੱਤੇ ਵੀ ਤੇ ਮੈਂ ਭੰਗੜਾ ਕਲੱਬ ਦੀ ਪਹਿਲਾਂ ਮੈਂ ਐਗਜ਼ੈਕਟਿਵ ਵਾਂਗ ਸ਼ੁਰੂ ਹੋਈ ਸੀ ਤੇ ਹੁਣ ਫਿਰ ਡਾਇਰੈਕਟਰ ਤੇ ਹੁਣ president ਇਸ ਸਾਲ so yeah, Bhangra Club has been a very important part. That's great and even ਤੁਸੀਂ ਜੀ Yeah, echoing that as well. मेरा job was UBC ਚ ਮੈਂ ਵੀ ਪਹਿਲਾਂ executive ਸੀ ਤੇ ਹੁਣ ਮੈਂ director ਹਾਂ this year. ਜੀ ਸੋ ਥੋੜਾ ਜਿਹਾ ਦੱਸੋ ਕਿੰਨੇ ਕੁ ਜਾਣੇ ਇਸ ਕਲੱਬ ਦੇ ਵਿੱਚ ਪ੍ਰਬਲੀਨ ਸ਼ਾਮਲ ਆ ਕਿੰਨੇ how big is your team? ਹਾਂਜੀ ਸਾਡੇ ਹਰੇਕ ਸਾਲ 40 ਜਾਣੇ ਹੁੰਦੇ ਆ ਟੀਮ ਦੇ ਵਿੱਚ ਤੇ ਫਿਰ ਸਾਡੇ ਨਾਲ 10 ਭੰਗੜਾ ਤੇ ਗਿੱਧਾ ਟੀਮਾਂ ਵੀ ਆ ਲੇਡੀਜ਼ ਭੰਗੜਾ ਟੀਮ ਉਹਨਾਂ ਦੀ ਵੀ 10-12 ਜਾਣੇ ਆ ਕੋਐਡ ਭੰਗੜਾ ਟੀਮ ਜਿੱਥੇ ਮੁੰਡੇ ਕੁੜੀਆਂ ਇਕੱਠੇ ਭੰਗੜਾ ਪਾਉਂਦੇ ਉੱਥੇ 10-12 ਜਾਣੇ ਉਹਦੇ ਵਿੱਚ ਵੀ ਤੇ ਫਿਰ ਸਾਡੀ ਗਿੱਧਾ ਟੀਮ ਵੀ ਆ ਤੇ ਉਹ ਸਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ ਸਾਡੇ ਕਲਚਰ ਸ਼ੋਅ ਵਿੱਚ। ਗ੍ਰੇਟ ਐਂਡ ਤੁਸੀਂ ਵੀ ਭੰਗੜਾ ਜਾਂ ਗਿੱਧਾ ਪਾਉਂਦੀਆਂ ਦੋਨੇ ਜਾਣੀਆਂ ਪਾਰਟਿਸਿਪੇਟ ਕਰਦੀਆਂ ਆ? ਮੈਂ ਦੋਵੇਂ ਕੁਝ ਪਾਉਂਦੀ ਆ ਸੋ ਗਿੱਧਾ ਟੀਮ ਸੋ ਬੋਲੀਆਂ ਵੀ ਪਾ ਲੈਂਦੇ ਤੁਸੀਂ? ਹਾਂਜੀ ਮੰਮੀ ਨੇ ਸਿਖਾਈਆਂ ਜਿਹੜੀਆਂ ਹੁਣ ਥੋੜੀਆਂ ਹੁੰਦੀਆਂ ਚਲ ਅੱਗੇ ਜਾ ਕੇ ਤਾਂ ਬੋਲੀ ਵੀ ਅਸੀਂ ਸੁਣਾਂਗੇ ਜ਼ਰੂਰ। ਸੋ ਕੋਵਿਡ ਆਇਆ ਰਾਈਟ obviously ਯੂਨੀਵਰਸਿਟੀ ਲਈ ਵੀ ਬਹੁਤ ਡਿਫਿਕਲਟ ਹੋਇਆ ਕੁਝ ਤੁਹਾਨੂੰ ਕਲਾਸਿਸ ਆਨਲਾਈਨ ਵੀ ਲੈਣੇ ਪਏ ਸੋ ਇਹ ਜਿਹੜਾ ਕਲੱਬ ਚਲਾਉਣਾ ਕੋਵਿਡ ਦੇ ਵਿੱਚ ਕੀ ਹੋਇਆ 2 ਸਾਲ ਪੂਰਾ ਕਲੱਬ ਬੰਦ ਹੋ ਗਿਆ? 2 ਸਾਲ ਅਸੀਂ ਕਲੱਬ ਬੰਦ ਨਹੀਂ ਕੀਤਾ ਸੋ ਜਿੱਦਾਂ ਬਹੁਤ ਸਾਰੇ ਕਲੱਬ ਸੀਗੇ ਉਹ ਵਰਚੁਅਲ ਫਾਰਮੈਟ ਦੇ ਵਿੱਚ ਆ ਗਏ ਜਿੱਦਾਂ ਸਾਡੀ ਜ਼ੂਮ ਤੇ ਮੀਟਿੰਗਾਂ ਹੋਣੀਆਂ ਸੋ ਅਸੀਂ ਪੂਰੀ ਟਰਾਈ ਕੀਤੀ ਵੀ ਅਸੀਂ ਤਾਂ ਵੀ ਜਿਹੜਾ ਅਸੀਂ ਹਰੇਕ ਸਾਲ ਟਰਾਈ ਕਰਦੇ ਹਾਂ ਵੀ ਸਾਡਾ ਇੰਪੈਕਟ ਹੋਵੇ ਅਸੀਂ ਉਹ ਕਰੀਏ ਸੋ ਪਿਛਲੇ 2 ਸਾਲਾਂ ਦੇ ਵਿੱਚ ਵੀ ਜਿੱਦਾਂ ਅਸੀਂ ਹਰੇਕ ਸਾਲ $25,000 ਅਰਾਊਂਡ ਡਾਲਰਸ ਰੇਜ਼ ਕਰਦੇ ਆ ਚੈਰਿਟੀ ਲਈ ਸੋ ਸਾਨੂੰ ਇੱਦਾਂ ਸੀਗਾ ਵੀ ਅਸੀਂ ਫਿਰ ਵੀ ਉਹ ਗੋਲ ਰੀਚ ਜ਼ਰੂਰ ਕਰੀਏ ਸੋ ਅਸੀਂ ਲਾਈਕ ਟ੍ਰੀਟ ਬਾਕਸਿਸ ਫੰਡਰੇਜ਼ਰਸ ਸਪਾਂਸਰਸ਼ਿਪਸ ਸਾਰੇ ਬਿਜ਼ਨੈਸਿਸ ਨੂੰ ਰੀਚ ਆਊਟ ਕਰਨਾ ਉਹ ਅਸੀਂ ਰੁਕੇ ਨਹੀਂ ਸੀ ਸੋ ਪਿਛਲੇ 2 ਸਾਲਾਂ ਦੇ ਵਿੱਚ ਅਸੀਂ ਆਈ ਥਿੰਕ $50,000 ਰੇਜ਼ ਕੀਤੇ ਜਿਹੜੇ ਅਸੀਂ ਸਹਾਇਤਾ ਫਾਊਂਡੇਸ਼ਨ ਨੂੰ ਡੋਨੇਟ ਕੀਤੇ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਵੀ ਕਿਸਾਨ ਆਤਮ ਹੱਤਿਆ ਬਹੁਤ ਜ਼ਿਆਦਾ ਇੱਕ ਵੱਡਾ ਇਸ਼ੂ ਬਣ ਗਈ ਸੀ ਸੋ ਅਸੀਂ ਚਾਹੁੰਦੇ ਸੀ ਵੀ ਜਿਹੜੀ ਫੈਮਲੀਆਂ ਦੇ ਉਹ ਇੰਪੈਕਟ ਆਇਆ ਆ ਅਸੀਂ ਜ਼ਰੂਰ ਉਹਨਾਂ ਦੀ ਸਪੋਰਟ ਕਰੀਏ ਤੇ ਫੈਮਲੀਜ਼ ਨੂੰ ਸਪਾਂਸਰ ਕਰੀਏ ਆਪਣੇ ਡੋਨੇਸ਼ਨਸ ਦੇ ਨਾਲ। ਦੈਟਸ ਬਿਊਟੀਫੁਲ ਸੋ ਇਹਨੇ ਤੁਸੀਂ ਰੇਜ਼ ਕੀਤੇ ਕੋਵਿਡ ਦੌਰਾਨ ਇਟਸ ਅਮੇਜ਼ਿੰਗ ਵਰਕ ਸੋ ਇਹਦਾ ਮਤਲਬ ਕਿ ਮੇਰੀ ਜਿਹੜੀ ਅਗਲੀ ਕੁਐਸਚਨ ਸੀਗੀ ਮੀਨ ਕਿ ਵਾਟ ਮੇਕਸ ਯੂਰ ਕਲੱਬ ਯੂਨੀਕ ਵੀ ਇਹ ਹੋਰ ਕਲੱਬਾਂ ਨਾਲੋਂ ਕੀ ਡਿਫਰੈਂਟ ਹੈ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਤੁਸੀਂ ਕਮਿਊਨਿਟੀ ਨਾਲ ਜੁੜਦੇ ਆ ਇਹ ਦਿਸ ਮੇਕਸ your club stand out or is there something else? ਹਾਂਜੀ ਜਿੱਦਾਂ ਸਾਡੇ ਜਿਹੜੇ 3 pillars are culture, camaraderie ਤੇ philanthropy ਉਹਨਾਂ ਦੇ ਹਿਸਾਬ ਦੇ ਨਾਲ ਸਾਡਾ ਕਲੱਬ ਇਸ ਤਰ੍ਹਾਂ ਯੂਨੀਕ ਹੀ ਬਣਦਾ ਹੈ ਜਿੱਦਾਂ ਪ੍ਰਬਲੀਨ ਨੇ ਕਿਹਾ ਸਾਡੀ ਹਰੇਕ ਸਾਲ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜੀ ਵੀ ਚੈਰਿਟੀ ਨਾਲ ਜੁੜੀਏ ਅਸੀਂ ਵੱਧ ਤੋਂ ਵੱਧ ਉਹਨਾਂ ਲਈ ਪੈਸੇ ਇਕੱਠੇ ਕਰੀਏ ਤੇ ਉਹਨਾਂ ਦੇ ਚੈਰਿਟੀ ਦੇ ਬਾਰੇ ਅਵੇਅਰਨੈਸ ਸਪਰੈਡ ਕਰੀਏ। ਜਦੋਂ ਅਸੀਂ ਸਕੂਲ ਦੇ ਵਿੱਚ ਹੁੰਦੇ ਸੀ ਲੌਂਗ ਟਾਈਮ ਅਗੋ ਬਿਫੋਰ ਯੂ ਗਰਲਸ ਵਰ ਇਨ ਸਕੂਲ ਇੱਕ ਕੱਲਾ ਭੰਗੜਾ ਕਲੱਬ ਹੁੰਦਾ ਸੀ ਜਿੱਥੇ ਅਸੀਂ ਇਹਨਾਂ ਦੇ ਪਰਫਾਰਮੈਂਸ ਦੇਖਣ ਜਾਂਦੇ ਹੁੰਦੇ ਸੀਗੇ ਤੇ ਮੇਨ ਮਕਸਦ ਸੀਗਾ ਵੀ ਅਸੀਂ ਪੰਜਾਬੀ ਜਿਹੜੀ ਸਾਡੀ ਨਾਚ ਆ ਅਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹੁੰਦੇ ਸੀ। ਹੁਣ ਵੀ UBC ਭੰਗੜਾ ਕਲੱਬ ਦਾ ਇਹੀ ਮੇਨ ਮਕਸਦ ਹੈ ਕਿ ਤੁਸੀਂ ਭੰਗੜਾ ਉੱਥੇ ਸਿਖਾਉਂਦੇ ਆ ਜਿਹੜੇ ਉੱਥੇ ਸਟੂਡੈਂਟਸ ਹੈਗੇ ਆ ਜਾਂ ਕੀ ਇਹਦਾ ਮੇਨ ਮਕਸਦ ਹੈ? Is it for people who want to join just for fun, for exercise, or to actually learn how to do ਭੰਗੜਾ or ਗਿੱਧਾ? ਸਾਡਾ ਮੇਨ ਮਕਸਦ ਆਈ ਥਿੰਕ ਇਹ ਆ ਵੀ ਅਸੀਂ ਪੰਜਾਬੀ ਸੱਭਿਆਚਾਰ ਨੂੰ UBC ਦੇ ਕੈਂਪਸ ਤੇ ਕਿੱਦਾਂ ਲੈ ਕੇ ਆਈਏ ਸੋ ਪਹਿਲਾਂ ਇੱਦਾਂ ਜ਼ਰੂਰ ਸੀਗਾ ਵੀ ਹਾਂਜੀ ਅਸੀਂ ਭੰਗੜਾ ਸਿਖਾਈਏ ਗਿੱਧਾ ਸਿਖਾਈਏ ਪਰ ਹੁਣ ਇੱਦਾਂ ਵੀ ਹੋ ਗਿਆ ਵੀ ਅਸੀਂ ਕਿੱਦਾਂ ਦੱਸੀਏ ਵੀ ਸਾਡੇ ਸੱਭਿਆਚਾਰ ਦੇ ਵਿੱਚ ਜਿਹੜੀ ਇੰਪੋਰਟੈਂਟ ਇਵੈਂਟਸ ਨੇ ਜੋ ਵੀ ਅਸੀਂ ਉਹਨਾਂ ਦੀ ਅਵੇਅਰਨੈਸ ਕਿੱਦਾਂ ਰੇਜ਼ ਕਰੀਏ ਆਪਣੇ ਇੰਸਟਾਗ੍ਰਾਮ ਅਕਾਊਂਟ ਥਣੀ ਜਾਂ ਜੋ ਵੀ ਆ ਹੈ ਨਾ ਸੋ ਆਈ ਥਿੰਕ ਮੇਨ ਇੱਦਾਂ ਆ ਵੀ ਅਸੀਂ ਕਿੱਦਾਂ ਆਪਣੀ ਮਾਂ ਬੋਲੀ ਨੂੰ ਪ੍ਰਮੋਟ ਕਰੀਏ ਤੇ ਆਪਣੇ ਡਾਂਸ ਨੂੰ ਪ੍ਰਮੋਟ ਕਰੀਏ ਤੇ ਜਿਹੜੇ ਪੰਜਾਬੀ ਸਟੂਡੈਂਟਸ ਆ UBC ਦੇ ਕੈਂਪਸ ਦੇ ਉੱਤੇ ਉਹਨਾਂ ਨੂੰ ਇੱਕ ਕਮਿਊਨਿਟੀ ਕਿੱਦਾਂ ਦੀ ਹੈ ਵੀ ਹਾਂ ਲਾਈਕ ਸਾਰੇ ਇਕੱਠੇ ਹੋ ਕੇ ਅਸੀਂ ਕਿੱਦਾਂ ਇਵੈਂਟਸ ਹੋਲਡ ਕਰੀਏ ਤੇ ਗਿਵ them a safe space basically on campus as well. ਸੋ ਤੁਸੀਂ ਕਮਿਊਨਿਟੀ ਦੀ ਗੱਲ ਕੀਤੀ ਆ ਲੈਟਸ ਟਾਕ ਅਬਾਊਟ ਡਾਈਵਰਸਿਟੀ ਹੈ ਨਾ ਕਿੰਨਾ ਡਿਵਰਸ ਹੈ ਤੁਹਾਡਾ ਕੈਂਪਸ ਥੋੜਾ ਜਿਹਾ ਸਾਨੂੰ ਇਹਦੇ ਸਟਾਰਟਸ ਦਵੋ। ਜੇ ਤੁਸੀਂ ਕਦੇ UBC ਦੇਖਿਆ ਹੋਣਾ ਇਟਸ ਓਨ ਲਿਟਲ ਸਿਟੀ ਰਾਈਟ ਸ਼ਹਿਰੀ ਆ ਸੋ ਬਹੁਤ ਵੱਡਾ ਸ਼ਹਿਰ ਆ ਹਾਂਜੀ ਉੱਥੇ ਦੁਨੀਆ ਭਰ ਤੋਂ ਲੋਕੀ ਪੜ੍ਹਨ ਆਉਂਦੇ ਆ ਐਂਡ ਜਿਹੜੇ ਸਾਡੇ ਇਵੈਂਟ ਵੀ ਹੁੰਦੇ ਉਹ ਸਾਰਿਆਂ ਨੂੰ ਵੈਲਕਮ ਹੁੰਦੇ ਆ ਸੋ ਜੇ ਆਪਾਂ UBC ਭੰਗੜਾ ਕਲੱਬ ਦੀ ਗੱਲ ਕਰੀਏ ਤਾਂ ਸਾਡੇ ਤੇ ਹਮੇਸ਼ਾ ਡਾਈਵਰਸਿਟੀ ਆਲਵੇਜ਼ ਓਪਨ ਹੀ ਰਹਿੰਦੀ ਆ ਸਾਰਿਆਂ ਲਈ। ਹਾਊ ਇਜ਼ ਯੂਰ ਕਲੱਬ ਫੰਡਡ? ਇਹ ਚੀਜ਼ਾਂ 'ਚ ਖਰਚਾ ਆਉਂਦਾ ਮੈਨੂੰ ਪਤਾ ਜਿਹੜਾ ਤੁਹਾਡਾ ਟਾਈਮ ਹੈ ਵੋਲੰਟੀਅਰ ਬੇਸ ਹੋਗਾ ਹੈ ਨਾ ਮੈਨੂੰ ਨਹੀਂ ਲੱਗਦਾ ਤੁਸੀਂ ਪੈਸੇ ਲੈਂਦੇ ਹੋਣਗੇ ਇਹ ਚੀਜ਼ ਵਾਸਤੇ ਤੇ ਜਿਹੜੇ ਭੰਗੜਾ ਜਾਂ ਗਿੱਧਾ ਪਾਉਂਦੇ ਜਿਹੜੇ ਡਾਂਸ ਸਿੱਖਦੇ ਆ ਉਹ ਵੀ ਆਪਣੇ ਟਾਈਮ ਤੇ ਆਉਂਦੇ ਆ ਪਰ ਇਹਦੇ ਖਰਚੇ ਵੀ ਕਈ ਹੁੰਦੇ ਆ ਸੋ ਇਸ ਫੰਡਿੰਗ ਇਹਦੀ ਕਿੱਥੋਂ ਆਉਂਦੀ ਹੈ? ਹਾਂਜੀ ਜੀ ਅਸੀਂ ਹਰੇਕ ਸਾਲ ਜਿਹੜੇ ਸਾਡੇ ਸਪਾਂਸਰਸ ਨੂੰ ਅਸੀਂ ਰੀਚ ਆਊਟ ਕਰਦੇ ਹਾਂ ਉਹਨਾਂ ਦੀ ਇਟਸ completely not for profit so ਜਿਹੜੇ ਸਪਾਂਸਰਸ ਤੋਂ ਮਨੀ ਹੁੰਦੀ ਹੈ ਉਹਦੇ ਲਈ ਅਸੀਂ
ਟਰਾਈ ਕਰਦੇ ਵੀ ਸਾਡੇ ਇਵੈਂਟ ਜਿਹੜੇ ਨੇ ਵੱਡੇ ਇਵੈਂਟ ਸਾਡਾ UBC ਫਾਰਮਲ ਹੁੰਦਾ ਐਂਡ ਆਫ ਦੀ ਈਅਰ ਕਲਚਰ ਸ਼ੋ ਫੰਡਰੇਜ਼ਰ ਜੋ ਵੀ ਆ ਖਰਚੇ ਬਹੁਤ ਹੁੰਦੇ ਆ ਪਰ ਉਹ ਸਪਾਂਸਰ ਦੀ ਸਪੋਰਟ ਨਾਲ ਹੁੰਦਾ ਤੇ ਇੱਕ ਸਾਡੀ ਕਮੇਟੀ ਵੀ ਆ ਕਲੱਬ ਦੇ ਵਿੱਚ ਜਿਹੜੀ ਕਦੀ ਸਪਾਂਸਰਸ਼ਿਪ ਨੂੰ ਡੈਡੀਕੇਟਡ ਆ ਸੋ ਉਹ ਸਪਾਂਸਰਸ਼ਿਪ ਮਨੀ ਲੈ ਕੇ ਆਉਂਦੇ ਆ ਸਾਡੇ ਫੰਡਰੇਜ਼ਰ ਥਣੀ ਸਾਡੇ ਉਹ ਖਰਚੇ ਚੱਲਦੇ ਤੇ ਫਿਰ ਅਸੀਂ ਉਹੀ ਟਰਾਈ ਕਰਦੇ ਵੀ ਅਸੀਂ ਉਹੀ ਪ੍ਰੋਫਿਟ ਆਪਣੇ ਇਵੈਂਟਸ ਤੋਂ ਡਬਲ ਬਣਾ ਕੇ ਤੇ ਫਿਰ ਅਸੀਂ ਉਹ ਡੋਨੇਸ਼ਨ ਦੇਈਏ ਸੋ ਨਥਿੰਗ goes back into the club so it's all not for profit. Oh, that's great. Yeah. So when you talk about when we're talking about you've got the funding for it, for anyone joining the club ਉਹਨਾਂ ਨੂੰ ਕੀ ਫਾਇਦਾ join ਕਰਨ ਦਾ ਇਹ ਨਹੀਂ ਵੀ ਸਿਰਫ ਫਨ ਲਈ ਜਾਂ ਸਿੱਖਣ ਨੂੰ ਇਹਦੇ ਵਿੱਚ ਕੋਈ ਕ੍ਰੈਡਿਟਸ ਵੀ ਮਿਲਦੇ ਆ ਸਕੋਲਰਸ਼ਿਪਸ ਵੀ ਮਿਲਦੇ ਆ ਇਹਦੇ ਬਾਰੇ ਥੋੜਾ ਜਿਹਾ ਦੱਸੋ ਭਾਬੀ Yeah, so ਜਿੱਦਾਂ ਇੱਕ volunteer experience leadership experience ਲਈ ਉਹਨਾਂ ਨੂੰ ਮਿਲਦੇ ਆ ਸਾਡੇ club ਦੇ ਥਰੂ ਜਿੱਦਾਂ ਅਸੀਂ ਪਹਿਲਾਂ ਦੱਸੇ ਕਿ ਅਸੀਂ ਪਹਿਲਾਂ executive ਹੁੰਦੀਆਂ ਸੀਗੀਆਂ ਤਾਂ ਹੁਣ director ਤਾਂ president and then maybe next year I'll be president too. Yeah, so I think growth in leadership is something that you can definitely see in our club. And is that something worth joining ਨੀਤਾ ਹੈ ਨਾ ਅੱਜ ਕੱਲ੍ਹ ਸਾਰੇ ਕਹਿੰਦੇ ਵੀ ਇਹਨੂੰ ਭੰਗੜੇ ਨੂੰ ਗਿੱਧੇ ਨੂੰ ਕੋਈ ਰੈਕਗਨਾਈਜ਼ ਨਹੀਂ ਕਰਦਾ ਇਹਦੇ ਨਾਲ ਤੁਸੀਂ ਸਪੋਰਟਸ ਜੁਆਇਨ ਕਰ ਲਓ ਤੁਸੀਂ ਹੋਰ ਕੁਝ ਜੁਆਇਨ ਕਰ ਲਓ ਹੈ ਨਾ why UBC Bhangra Club? I think ਮੇਰੇ ਲਈ ਇੱਦਾਂ ਸੀਗਾ ਵੀ like I saw my cousin join it like years ago so ਮੈਨੂੰ ਦੱਸੀ ਵੀ she joined it ਤਾਂ ਮੈਂ ਵੀ join ਕਰਾਂ ਜ਼ਰੂਰ ਹੈ ਨਾ ਤੇ ਮੈਂ ਦੇਖਾਂ ਵੀ ਇਹਦੇ ਵਿੱਚ ਹੈਗਾ ਕੀ ਆ ਤੇ I think ਸਾਡਾ ਜਿਹੜਾ club ਆ ਇੱਕ ਆਪਣੇ own ਪਰਿਵਾਰ ਜਿਹਾ ਹੀ ਬਣ ਜਾਂਦਾ ਹੈ like you make lifelong friends in the club and ਤੁਸੀਂ ਸਾਰਿਆਂ ਨਾਲ relate ਕਰ ਸਕਦੇ ਹੋ university gets really hard so it's like you have your people so and you can let loose like exactly, you're very down exactly and I personally like I think UBC Bhangra Club ਮੇਰੇ university career ਦਾ ਬਹੁਤ ਜ਼ਿਆਦਾ ਅਹਿਮ ਹਿੱਸਾ ਬਣ ਗਿਆ ਕਿਉਂਕਿ ਮੈਂ ਬਹੁਤ ਕੁਝ ਸਿੱਖਿਆ ਉੱਥੋਂ ਵੀ ਕਿੱਦਾਂ ਲੀਡ ਕਰਨਾ ਆ ਤੇ ਕਿੱਦਾਂ ਆਪਣੇ ਸੱਭਿਆਚਾਰ ਨੂੰ ਕੈਂਪਸ ਤੇ ਲੈ ਕੇ ਆਉਣਾ ਕਿੱਦਾਂ ਤੁਸੀਂ ਆਪਣੇ ਆਪ ਨੂੰ like ਜੇ ਤੁਹਾਨੂੰ ਲੱਗਦਾ ਵੀ ਆ ਵੀ ਹਾਂਜੀ ਵੀ ਤੁਸੀਂ ਇੱਕ ਯੂਨੀਵਰਸਿਟੀ ਦਾ ਬਹੁਤ ਛੋਟਾ ਹਿੱਸਾ ਹੈ ਤੁਸੀਂ ਕਿੱਦਾਂ ਆਪਣੇ ਆਪ ਲਈ ਆਪਣਾ ਓਨ ਸਟੈਂਡ ਰੱਖਣਾ ਆਪਣਾ ਓਨ ਗਰਾਊਂਡ ਰੱਖਣਾ ਆਪਣਾ ਓਪੀਨੀਅਨ ਕਿੱਦਾਂ ਅੱਗੇ ਕਰਨਾ ਸੋ ਆਈ ਥਿੰਕ ਇੱਦਾਂ ਤੁਹਾਨੂੰ ਇੱਕ ਤਾਂ ਸਿੱਖਣ ਨੂੰ ਬਹੁਤ ਮਿਲਦਾ ਯੂ ਮੇਕ ਲਾਈਫ ਲੌਂਗ ਫਰੈਂਡਸ ਐਂਡ ਇਟਸ ਅ ਲੋਟ ਆਫ ਫਨ ਤੇ ਜਿਹੜੇ ਹੋਰ ਕਮਿਊਨਿਟੀਜ਼ ਉੱਥੇ ਹੈਗੇ ਆ ਭਾਵੇਂ ਤੁਹਾਡੇ ਉੱਥੇ ਪ੍ਰੋਫੈਸਰ ਹੋਣ ਜਿਹੜੇ ਸਾਡੇ ਨਹੀਂ ਪੰਜਾਬੀ ਭਾਈਚਾਰੇ ਦੇ ਪਰ ਉਹ ਇਹਨੂੰ ਕਿਵੇਂ ਐਕਸੈਪਟ ਕਰਦੇ ਆ ਉਹਨਾਂ ਦੇ ਕੀ ਰਿਐਕਸ਼ਨਸ ਹੁੰਦੇ ਆ ਜਦੋਂ ਤੁਹਾਨੂੰ ਪਰਫਾਰਮ ਕਰਦੇ ਵੇਖਦੇ ਆ ਪ੍ਰੈਕਟਿਸ ਕਰਦੇ ਵੇਖਦੇ ਆ ਸਟੇਜ ਸ਼ੋਜ਼ ਲਾਉਂਦੇ ਜਦੋਂ ਤੁਸੀਂ ਚੈਰਿਟੀ ਇਵੈਂਟਸ ਕਰਦੇ ਹੋ ਉਹਨਾਂ ਦਾ ਕੀ ਫੀਡਬੈਕ ਹੁੰਦਾ ਹਾਂਜੀ ਉਹ ਵੀ ਬਹੁਤ ਖੁਸ਼ ਹੁੰਦੇ ਆ ਐਕਚੁਅਲੀ ਦੇਖ ਕੇ ਸਾਨੂੰ ਆਈ ਥਿੰਕ ਐਕਸ UBC ਦਾ ਅਕਾਊਂਟ ਸੀਗਾ ਇੰਸਟਾਗ੍ਰਾਮ ਤੇ ਵੀ ਉਹਨਾਂ ਨੇ ਆਪ ਸਾਨੂੰ ਰੀਚ ਆਊਟ ਕੀਤਾ ਵੀ ਹਾਂਜੀ ਜਦੋਂ ਤੁਹਾਡੇ ਇਵੈਂਟ ਹੁੰਦੇ ਆ ਸਾਨੂੰ ਜ਼ਰੂਰ ਦੱਸਿਆ ਕਰੋ ਅਸੀਂ ਲਾਈਕ ਕਰਦੇ ਆ ਵੀ ਅਸੀਂ ਦੇਖੀਏ ਸੋ ਆਈ ਥਿੰਕ UBC ਦੀ ਇੱਕ ਇਹ ਬਹੁਤ ਵਧੀਆ ਗੱਲ ਹੈ ਵੀ ਜਿਹੜੀ ਡਾਇਵਰਸਿਟੀ ਹੈ ਸਾਡੇ ਕਲੱਬ ਜੋ ਸਾਰੇ ਕੈਂਪਸ ਦੇ ਉੱਤੇ ਵੀ ਉਹ ਬਹੁਤ ਆਈ ਥਿੰਕ ਖੁੱਲੀ ਬਾਹਾਂ ਨਾਲ ਲਾਈਕ ਐਕਸੈਪਟ ਕਰਦੇ ਆ ਗ੍ਰੇਟ ਸੋ ਕਦੀ ਇੱਦਾਂ ਹੋ ਸਕਦਾ ਹੈ ਵੀ ਅਪਾਰਟ ਫਰਮ ਪੰਜਾਬੀਜ਼ ਹੋਰ ਵੀ ਕੋਈ ਇਹ ਤੁਹਾਡੇ ਕਲੱਬ ਨੂੰ ਜੁਆਇਨ ਕਰ ਸਕਦਾ any other ਭਾਈਚਾਰਾ yeah 100% it's always open it's open to everyone yeah that's great so ਹੁਣ ਆਪਾਂ ਗੱਲ ਕਰਦੇ ਹਾਂ ਸੈਟਰਡੇ ਫੈਬਰੂਰੀ 18 ਤਰੀਕ ਨੂੰ ਜਿਹੜਾ ਤੁਹਾਡਾ ਕਲਚਰ ਸ਼ੋ ਹੋਣ ਜਾ ਰਿਹਾ ਸੋ ਕਿੰਨੇ ਸਾਲ ਹੋ ਗਏ ਕਲਚਰ ਸ਼ੋ ਹੁੰਦੇ ਨੂੰ ਤੇ ਇਹਦੀ ਜਿਹੜੀ ਖਾਸੀਅਤ ਹੈ ਪ੍ਰੋਬਲਮ ਤੁਸੀਂ ਦੱਸੋ ਸਾਨੂੰ sorry even ਤੁਸੀਂ ਦੱਸੋ ਸਾਨੂੰ yeah so ਜਿੱਦਾਂ ਜਿਹੜਾ ਸਾਡਾ ਕਲੱਬ 1992 ਤੇ ਵਿੱਚ ਸ਼ੁਰੂ ਹੋ ਗਿਆ ਸੀਗਾ but I think our first culture show dates back to 2002 okay so it's been going on for many years almost about what like 20 years almost more than 20 years yeah so ਇਹ ਬਹੁਤ ਚਿਰ ਤੋਂ ਚੱਲ ਰਿਹਾ ਤਾਂ ਜਿੱਦਾਂ ਤੁਸੀਂ ਪਹਿਲਾਂ ਕਿਹਾ ਸੀ ਕੋਵਿਡ ਕਰਕੇ ਰੁਕ ਗਿਆ ਸੀਗਾ 2 ਸਾਲਾਂ ਲਈ ਤਾਂ ਹੁਣ we're really excited to be back and we have a lot of great things planned for you this Saturday. Great. And so 2 ਸਾਲ ਬਾਅਦ ਇਹ ਹੋਣ ਜਾ ਰਿਹਾ ਆ ਤੇ ਥੋੜਾ ਜਿਹਾ ਮੈਨੂੰ ਦੱਸੋ ਇਹਦੀ ਐਕਸਾਈਟਮੈਂਟ ਕਿੱਦਾਂ ਤੁਹਾਡੀ ਟਿਕਟ ਸੇਲਸ ਚੱਲ ਰਹੀਆਂ ਕਿ ਆਪਾਂ ਥੋੜੇ ਜਿਹਾ ਸਾਨੂੰ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਵੀ ਇਹਦੇ ਵਿੱਚ ਕੀ ਹੋਣ ਜਾ ਰਿਹਾ ਤੇ ਕਿਉਂ ਟਾਈਮ ਕੱਢ ਕੇ ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਟਾਈਮ ਬਹੁਤ ਕੀਮਤੀ ਚੀਜ਼ ਹੈ ਨਾ ਅਸੀਂ ਜਦੋਂ ਵੀ ਸਾਡੀ ਵੀਕਐਂਡ ਹੁੰਦੀ ਖਾਸ ਕਰਕੇ ਡੇ ਆਫ ਹੁੰਦਾ ਅਸੀਂ ਬਹੁਤ ਚੁਣ ਕੇ ਆਪਣੀ ਜਿਹੜੀ ਇਵੈਂਟਸ ਹੈ ਆਪਣੀ ਸਕੈਜੂਲ ਬਣਾਈ ਦੀ ਆ ਸੋ 18 ਤਰੀਕ ਨੂੰ ਕਿਉਂ ਫੈਮਲੀਆਂ ਦੇ ਨਾਲ ਪਹਿਲੀ ਗੱਲ ਤਾਂ ਫੈਮਲੀ ਇਵੈਂਟ ਹੈ ਸੋ ਦੈਟਸ ਅ ਬੋਨਸ ਰਾਈਟ देयर ਦੈਟਸ ਅ ਟੇਕ ਹੈ ਨਾ ਕਿ ਫੈਮਲੀ ਲੈ ਕੇ ਕਿਉਂ ਜੈਨੇਸਿਸ ਥੀਏਟਰ ਨੂੰ ਜਿਹੜਾ ਤੁਹਾਡਾ ਕਲਚਰ ਸ਼ੋ ਦੇਖਣ ਕੋਈ ਆਵੇ I think culture show ਇੱਕ ਤਾਂ ਕਿਉਂਕਿ ਸਾਡੇ ਕੋਲ ਬਹੁਤ ਜ਼ਿਆਦਾ ਇਵੈਂਟ ਅਸੀਂ ਪਲਾਨ ਕੀਤੇ ਹੋਏ ਆ so it's been months of planning so ਭੰਗੜਾ performances ਗਿੱਧਾ performances skit fashion show those are just a few things that ਅਸੀਂ ਪਲਾਨ ਕੀਤਾ ਤੇ ਅਸੀਂ ਬਹੁਤ ਜ਼ਿਆਦਾ ਟਾਈਮ ਲਾ ਕੇ ਉਹ ਪਲਾਨ ਕੀਤਾ so ਤੁਹਾਡਾ ਟਾਈਮ ਪੂਰਾ ਵਧੀਆ ਲੰਘੂਗਾ ਉੱਥੇ so yeah even do you want to add anything Yeah, I just think it's a TikTok also kind of pass like Joey was
ਮਕਸੂਦ ਹੋਊਗਾ ਦਸ ਡਾਲਰ ਤਾਂ ਆਪਾਂ ਕਾਫੀ ਤੇ ਲਾ Yeah, ਲੈਂਦੇ ਆ exactly. ਰਾਈਟ Exactly. The AP ਜਿੱਦਾਂ ਫਿਰ ਵੀ ਆਪਾਂ ਗੱਲ ਕਰਦੇ ਸੀ ਪੰਜਾਬੀ ਸੱਭਿਆਚਾਰ ਬਾਰੇ, it's a great way to take that forward, and when you support kids in your community it only helps them go further. Yeah. ਸਕਿਟਸ ਦੀ ਗੱਲ ਕਰੋ ਕਿਉਂਕਿ ਥੀਏਟਰ ਇੱਕ ਬਹੁਤ ਵੱਡੀ ਚੀਜ਼ ਹੈ ਹਨਾ ਸਾਡੇ ਹੁਣ ਮੈਨੂੰ ਲੱਗਦਾ ਥੀਏਟਰ ਥੋੜਾ ਜਿਹਾ ਰੈਕਗਨਾਈਜ਼ ਹੋਣ ਲੱਗ ਪਿਆ ਕੁਝ ਸਾਲਾਂ ਤੋਂ ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਬਿਕਾਜ਼ ਅੱਗੇ ਥੀਏਟਰ ਨੂੰ ਇਹਨਾਂ ਕੋਈ ਰੈਕਗਨਾਈਜ਼ ਨਹੀਂ ਕਰਦਾ ਸੀ ਅਸੀਂ ਸਿਰਫ ਬਾਲੀਵੁੱਡ ਤੇ ਬਾਲੀਵੁੱਡ ਮੂਵੀਆਂ ਦੇ ਵਿੱਚ ਅਸੀਂ ਰੁੱਝੇ ਹੋਏ ਸੀਗੇ ਪਰ ਜਿਹੜਾ ਇੱਕ ਸਕਿਟ ਹੁੰਦੀ ਹੈ ਇੱਕ ਥੀਏਟਰ ਇੱਕ ਡਰਾਮਾ ਹੁੰਦਾ ਨਾ ਬੜਾ ਵਧੀਆ ਹੁੰਦਾ ਤੇ ਉਹਦੇ ਵਿੱਚ ਕਈ ਵਾਰੀ ਸਿਨੇ ਵੀ ਹੁੰਦੇ ਆ ਕੋਈ ਇੱਕ ਮੈਸੇਜ ਵੀ ਵਧੀਆ ਹੁੰਦਾ ਸੋ ਇਹ ਕੁਛ ਥੋੜਾ ਜਿਹਾ ਉਹ ਸਕਿਟ ਬਾਰੇ ਦੱਸੋ ਕੌਣ ਉਹਦੇ ਵਿੱਚ who's it directed by what's it written by ਕਾਦੇ ਬਾਰੇ ਹੈ ਇਹ ਸਕਿਟ Yeah, so it's written and directed by members on the club. ਜਿਹੜੇ ਸਾਡੇ club ਦੇ ਮੈਂਬਰ ਹੈ ਉਹਨਾਂ ਨੇ perform ਕਰਨਾ skit ਦੇ ਵਿੱਚ ਤੇ ਪੰਜਾਬੀ ਚ ਹੋਗੀ ਸਾਰੀ ਪੰਜਾਬੀ ਚ ਹੋਗੀ ਸਾਰੀ ਉਹਦਾ ਸਾਡੀ ਟੋਨ ਕਮੇਡਿਕ ਆ ਅਸੀਂ ਤੁਹਾਨੂੰ ਹਸਾਵਾਂਗੇ ਪਰ ਜਿੱਦਾਂ ਤੁਸੀਂ ਕਿਹਾ ਮੈਸੇਜ ਵਿੱਚ ਹੈਗਾ ਵਧੀਆ it's about like I won't spoil it too much ਬਾਲਾ ਨਹੀਂ ਦੱਸਣਾ ਥੋੜਾ ਜਿਹਾ ਜਿੱਦਾਂ ਆਪਾਂ ਸਾਰੇ ਜਿੱਦਾਂ ਆਪਾਂ ਜਾਣਦੇ ਹਾਂ ਕਿ ਪੰਜਾਬੀ ਜਿਹੜੇ ਇਮੀਗ੍ਰੇਟ ਹੋ ਕੇ ਆਉਂਦੇ ਆ ਬਹੁਤ ਮਿਹਨਤ ਕਰਦੇ ਇੱਥੇ ਕੈਨੇਡਾ 'ਚ ਆਪਣੀ ਜਗ੍ਹਾ ਬਣਾਉਣ ਦੇ ਵਾਸਤੇ ਉਹਦੇ ਥੋੜਾ ਜਿਹਾ ਟੱਚ ਕਰੂਗਾ ਮੈਂ ਜਾਣਦੀ ਨਹੀਂ ਦੱਸੂਗੀ ਤੁਸੀਂ ਸਾਰੇ That's great. So some things everyone can relate with, है ना? Yes. Okay, that's really great. The fashion show because ਆਪਾਂ ਤਾਂ ਹੈਗੇ ਆ fashion ਵਾਲੇ ਸਾਰੀ ਕੁੜੀਆਂ ਖਾਸ ਕਰਕੇ ਪਰ ਅੱਜਕੱਲ ਆਪਾਂ ਦੇਖਦੇ ਆ ਜਿਹੜੇ men ਜਿਹੜੇ ਹੈਗੇ ਆ males ਬਹੁਤ ਜ਼ਿਆਦਾ ਇਸ ਇੰਡਸਟਰੀ ਨੂੰ ਡੋਮੀਨੇਟ ਕਰ ਰਹੇ ਆ they're taking big strides in the fashion industry. So ਇਹਦੇ ਬਾਰੇ ਦੱਸੋ what kind of fashion show is it? ਕੋਈ is there a specific label that's ਜਿਹੜੇ ਤੁਹਾਨੂੰ ਨਾਲ ਜੁੜਿਆ ਹੈ ਉਹਦੇ ਵਿੱਚ ਦੱਸੋ ਹਾਂਜੀ ਜੀ ਸਾਡਾ ਫੈਸ਼ਨ ਸ਼ੋ ਦਾ ਥੀਮ ਇਸ ਸਾਲ ਦਾ ਵੀ ਸੀ ਤੁਹਾਨੂੰ ਪੰਜਾਬੀ ਸੱਭਿਆਚਾਰ through time like the so it's going to be it's an exciting one too so again it's going to be fully ਜਿਹੜੇ ਪੰਜਾਬੀ ਕੱਪੜੇ ਆਪਣੇ like culturally ਤੁਹਾਨੂੰ time to ਲੈ ਕੇ ਜਾਵਾਂਗੇ everything yeah so it'll be it's definitely a fun theme for this year that's really interesting that's really great I'll just add on to that ਜਿਹੜੇ ਗੀਤ ਚੱਲਣੇ ਆ ਉਹ ਵੀ ਤੁਹਾਨੂੰ back in time ਹੀ ਲੈ ਕੇ ਜਾਊਗੇ ਅੱਛਾ ਪੁਰਾਣੇ ਗੀਤ ਨਾਲ ਚੱਲਣਗੇ ਤੁਹਾਨੂੰ full experience ਮਿਲੇਗਾ so ਮੈਨੂੰ ਲੱਗਦਾ ਇੱਥੇ ਖਾਸ ਕਰਕੇ ਜਿਹੜੇ ਸਾਡੇ parents ਜੁੜੇ ਹੋਏ ਆ I think it really ਜ਼ਰੂਰੀ ਹੈ ਕਿ ਇਹ ਆਪਣੇ ਬੱਚੇ ਵੀ ਲੈ ਕੇ ਜਾਣ ਇੱਦਾਂ ਦੇ ਸ਼ੋਅ ਦੇ ਉੱਤੇ because ਇੱਥੇ ਫਿਰ ਐਜੂਕੇਸ਼ਨ ਵੀ ਆ ਇਹ ਨਹੀਂ ਕਿ ਸਿਰਫ ਇਹ ਫੈਸ਼ਨ ਸ਼ੋਅ ਆ ਪਰ ਇਹਦੇ ਵਿੱਚ ਜੇ ਤੁਸੀਂ ਪੁਰਾਣੇ ਗੀਤ ਸੰਗੀਤ ਲਾ ਰਹੇ ਆ ਤੁਸੀਂ ਪੁਰਾਣੇ ਜਿਹੜੇ ਸਾਡੇ ਪਹਿਰਾਵਾ ਉਹ ਦਿਖਾ ਰਹੇ ਆ and ਉੱਤੋਂ ਦੀ ਤੁਸੀਂ ਸਕਿਟਸ ਦਿਖਾ ਦੇ ਜਿਹਦੇ ਵਿੱਚ ਕੋਈ ਮੈਸੇਜ ਆ this is really great ਤੇ ਨਾਲ ਦੀ ਨਾਲ ਪ੍ਰਾਈਜ਼ਸ ਜਿੱਤਣ ਦਾ ਮੌਕਾ raffles ਹੋ ਰਹੀਆਂ so who doesn't want to win ਇਹਦੇ ਬਾਰੇ ਦੱਸੋ Yeah, so ਸਾਡੀ raffle ਵੀ ਹੋਣੀ auction ਵੀ ਹੋਣੀ ਆ so ਜਿੱਦਾਂ ਅਸੀਂ ਪਹਿਲਾਂ ਦੱਸਿਆ ਕਿ ਜਿਹੜਾ ਸਾਡੀ club ਦਾ basis ਹੈ ਉਹ community sponsors ਦੇ ਸਿਰ ਤੇ ਚੱਲਦਾ ਆ so we've had some great generous donators that are going to be donating some auction items to us like raffle baskets so some of them include like a chutney from Bhatia Fashions, a suit we have Fresh Canvas Spa offering like a facial package, Parna Boutique. There's like a long list. A lot of Instagram businesses are donating to us as well. So that's great. So you're promoting some small businesses while you're at it. Exactly. So ਇਹਦਾ ਮੇਨ ਮਕਸਦ ਅਗੇਨ ਆਪਾਂ ਚੱਲ ਜਾਂਦੇ ਆ ਕਿ ਤੁਸੀਂ ਬਹੁਤ ਇੱਕ ਧੜੱਲੇਦਾਰ ਜਿਹੜਾ ਸ਼ੋਅ ਤੁਸੀਂ ਰੱਖਣ ਜਾ ਰਹੇ ਆ ਪਰ ਇਹਦੇ ਵਿੱਚ ਜਿਹੜੀ ਮੇਨ ਤੁਹਾਡੀ ਕੋਸ਼ਿਸ਼ ਹੈ ਕਿ ਇੰਨੇ ਮਹੀਨੇ ਹੋ ਗਏ ਤੁਹਾਨੂੰ ਪਲਾਨ ਕਰਦੇ ਨੂੰ ਇਹਦੇ ਪਿੱਛੇ ਇੱਕ ਚੀਜ਼ ਹੈ ਇੱਕ ਇਨਸਪੀਰੇਸ਼ਨ ਹੈ ਸਾਫ ਫਾਊਂਡੇਸ਼ਨ ਸੋ ਇੱਕ ਜਿਹੜਾ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਜਿਹਨੂੰ ਤੁਸੀਂ ਸਪੋਰਟ ਕਰਨ ਜਾ ਰਹੇ ਜਿਹੜੇ ਪੈਸੇ ਤੁਹਾਨੂੰ ਆਪਣੇ ਡੋਨੇਸ਼ਨਸ ਜਿਹੜੇ ਮਿਲ ਰਹੇ ਆ ਜਿਹੜੇ ਟਿਕਟ ਸੇਲਸ ਜਾ ਰਹੇ ਆ ਸਾਰੇ ਦੇ ਸਾਰੇ ਤੁਸੀਂ ਉੱਥੇ ਡੋਨੇਟ ਕਰ ਰਹੇ ਆ why this foundation why did you choose it ਹਾਂਜੀ ਸੋ ਸਾਡੇ ਜਿਹੜੇ ਪਿਛਲੇ 2 ਸਾਲ ਸੀਗੇ ਉਹ ਸਹਾਇਤਾ ਫਾਊਂਡੇਸ਼ਨ ਨੂੰ ਅਸੀਂ ਸਪੋਰਟ ਕੀਤਾ ਸੋ ਸਾਨੂੰ ਇਦਾਂ ਵੀ ਸੀਗਾ ਅਸੀਂ ਥੋੜੀ ਜਿਹੀ ਚੇਂਜ ਕਰੀਏ ਤੇ ਅਸੀਂ ਦੇਖੀਏ ਵੀ ਹੋਰ ਕਿਸੇ ਚੈਰਿਟੀ ਨੂੰ ਸਪੋਰਟ ਚਾਹੀਦਾ ਹੈ ਅਸੀਂ ਹਮੇਸ਼ਾ ਟਰਾਈ ਕਰਦੇ ਹਾਂ ਵੀ ਅਸੀਂ ਬੈਕ ਹੋਮ ਲਾਈਕ ਸਾਊਥ ਏਸ਼ੀਆ ਪੰਜਾਬ ਇੰਡੀਆ ਦੇ ਵਿੱਚ ਕਿੱਦਾਂ ਅਸੀਂ ਉਹਨਾਂ ਨੂੰ ਸਪੋਰਟ ਕਰੀਏ ਕਿ ਸਾਡੇ ਰੂਟਸ ਉੱਥੋਂ ਹੀ ਆ ਰਾਈਟ ਤੇ ਇੱਥੇ ਬਹੁਤ ਚੈਰਿਟੀਆਂ ਨੇ ਜਿਹੜੀ ਹੋਰ ਕਲੱਬ ਬਹੁਤ ਸਪੋਰਟ ਕਰਦੇ ਸੋ ਸਾਨੂੰ ਇਦਾਂ ਵੀ ਹੁੰਦਾ ਵੀ ਜਿਹੜੀ ਚੈਰਿਟੀ ਦਾ ਅਸੀਂ ਨਾ ਜ਼ਿਆਦਾ ਨਹੀਂ ਸੁਣਿਆ ਜਿਹਨਾਂ ਨੂੰ ਨਹੀਂ ਜ਼ਿਆਦਾ ਸਪੋਰਟ ਮਿਲਦਾ ਅਸੀਂ ਉਹਨਾਂ ਨੂੰ ਸਪੋਰਟ ਕਰੀਏ ਸੋ a lot of people when we tell them about SAF like ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ SAF ਦਾ work ਕੀ ਆ so basically SAF International or ਜਿਹੜਾ ਅਸੀਂ ਕਾਜ਼ ਸਪੋਰਟ ਕਰਦੇ ਆ ਉਹ ਇਹ ਆ ਵੀ ਉਹਨਾਂ ਨੇ ਅੰਡਰ ਪ੍ਰਿਵਿਲੇਜ ਕਮਿਊਨਿਟੀਜ਼ ਲਈ ਘਰ ਬਣਾਉਣੇ ਆ ਸੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ ਜਿਨ੍ਹਾਂ ਕੋਲ ਨਹੀਂ ਹੈਗੇ ਘਰ ਤੇ ਉਹ ਘਰਾਂ ਦੀ ਲਾਈਫ ਸਪੈਨ ਅਪ ਟੂ 50 ਸਾਲ ਆ ਸੋ ਇੱਕ ਪਰਿਵਾਰ ਉੱਥੇ ਬਹੁਤ ਜ਼ਿਆਦਾ ਚਿਰ ਲਈ ਰਹਿ ਸਕਦਾ ਆ ਸੋ ਸਾਨੂੰ ਇੱਦਾਂ ਆ ਵੀ ਅਸੀਂ ਵੱਧ ਤੋਂ ਵੱਧ ਪੈਸੇ ਰੇਜ਼ ਕਰਕੇ ਉਹ ਘਰ ਬਣਾਉਣ 'ਚ ਉਹਨਾਂ ਦੀ ਜਿੰਨੀ ਵੀ ਮਦਦ ਕਰ ਸਕਦੇ ਆ ਕਰੀਏ That's really great and so ਜਿਹੜੇ ਸਾਰੇ proceeds again ਸਾਰੇ ਉੱਥੇ ਜਾਣਗੇ ਅਸੀਂ ਇਹ ਵੀ ਜਾਣਦੇ ਆ ਕਿ ਸਾਫ ਕਾਫੀ ਹਾਈਜੀਨ ਸੈਨੀਟੇਸ਼ਨ ਐਜੂਕੇਸ਼ਨ ਵੀ ਪ੍ਰੋਵਾਈਡ
ਕਰਦੇ ਆ, ਸੋ ਕਾਫੀ ਜਿਹੜੇ ਉਹਨਾਂ ਦੇ ਐਂਡ ਖਾਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਦੀ ਉੱਥੇ ਪ੍ਰੈਜ਼ੈਂਸ ਹੈਗੀ ਆ, ਸੋ ਦੈਟਸ ਅ ਰੀਅਲੀ ਗ੍ਰੇਟ ਫਾਊਂਡੇਸ਼ਨ ਦੈਟ ਯੂ ਗਾਇਜ਼ ਹੈਵ ਚੋਜ਼ਨ। ਤੁਹਾਨੂੰ ਕੀ ਲੱਗਦਾ ਕਿ ਸਾਡੀ ਜਿਹੜੀ ਕਮਿਊਨਿਟੀ ਆ, ਤੁਸੀਂ ਬੱਚੇ ਆ, ਤੁਸੀਂ ਸਟੂਡੈਂਟਸ ਆ, UBC ਦੇ ਵਿੱਚ ਆ, obviously you're on the other side of Surrey, but ਸਾਡੀ ਜਿਹੜੇ Surrey ਦੇ ਬੱਚੇ ਆ, ਸਾਡੇ ਇੱਥੇ ਦੇ ਸਟੂਡੈਂਟਸ ਖਾਸ ਕਰਕੇ ਜਿਹੜੇ ਇੰਡੀਆ ਤੋਂ ਆਏ ਆ, ਉਹ ਵੀ ਬਹੁਤ ਫੰਡਰੇਜ਼ਿੰਗ ਚੈਰਿਟੀਜ਼ ਕਰਦੇ ਆ, ਪਰ ਕਿਤੇ ਨਾ ਕਿਤੇ ਆਪਾਂ ਲੈਕ ਕਰਦੇ ਆ ਨਾ। ਤੁਸੀਂ ਕਹਿੰਦੇ ਵੀ ਤੁਸੀਂ ਇੱਥੇ ਦੇ ਜੰਪਾਲ ਬੱਚੇ ਆ, ਹਾਂਜੀ, ਤੁਸੀਂ ਆਪਣੇ ਰੂਟਸ ਨਾਲ ਜੁੜੇ ਆ, ਤਾਂ ਕਰਕੇ ਤੁਸੀਂ ਇਹ ਜਿਹੜੇ ਫੰਡਰੇਜ਼ਰਸ ਚੈਰਿਟੀ ਇਵੈਂਟਸ ਤੁਸੀਂ ਕਰ ਰਹੇ ਆ ਕਿ ਵੀ ਸਾਡੇ ਜਿਹੜੇ ਅਸੀਂ ਸਾਡੇ ਪਿੱਛੇ ਪਿਛੋਕੜ ਨੂੰ ਅਸੀਂ ਸਪੋਰਟ ਕਰੀਏ। ਕਿਤੇ ਨਾ ਕਿਤੇ ਆਪਾਂ ਹਾਲੇ ਵੀ ਲੈਕ ਕਰਦੇ ਆ। what needs to be done more to bring this awareness out there that we still need support in Punjab, we still need charities, we still need money, we still need that awareness that we need to create? Yeah, I think ਮੇਰੇ ਲਈ personally ਮੇਰੇ ਕਿਉਂਕਿ at home ਅਸੀਂ ਬਹੁਤ ਗੱਲਾਂ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਕੀ ਚੱਲਦਾ, ਜਦ ਮਮ ਡੈਡ ਨੇ ਨਿਊਜ਼ ਲਾਈਵ ਹੁੰਦੀ ਆ। ਸੋ ਆਈ ਥਿੰਕ ਮੈਂ ਬਹੁਤ ਕ੍ਰੈਡਿਟ ਆਪਣੇ ਮਮ ਡੈਡ, ਆਪਣੇ ਦਾਦਾ ਦਾਦੀ ਨੂੰ ਦੇਵਾਂਗੀ, ਕਿਉਂਕਿ ਉਹਨਾਂ ਨੇ ਮੈਨੂੰ ਲਾਈਕ ਪਹਿਲਾਂ ਤੋਂ ਹੀ ਸਾਰਾ ਸਿਖਾਇਆ ਹੋਇਆ ਵੀ ਪੰਜਾਬ ਦੇ ਵਿੱਚ ਕੀ ਚੱਲਦਾ। ਸੋ ਜੋ ਉਹਨਾਂ ਨੇ ਮੈਨੂੰ ਸਿਖਾਇਆ ਉਹੀ ਮੈਂ ਸ਼ੋਅ ਕਰਦੀ ਹਾਂ ਵੀ ਹਾਂਜੀ ਮੈਨੂੰ ਇਹ ਇੰਪੋਰਟੈਂਟ ਹੈ ਜਾਂ ਮੇਰੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦਾ ਹੈ। ਸੋ ਆਈ ਥਿੰਕ ਸਮਥਿੰਗ ਦੈਟਸ ਸੁਪਰ ਇੰਪੋਰਟੈਂਟ ਇਜ਼ ਦੈਟ ਪੇਰੈਂਟਸ ਟੀਚ देयर ਕਿਡਸ ਐਂਡ ਆਈ ਥਿੰਕ ਇਟਸ ਰੀਲੀ ਹਾਰਡ ਜਦ ਤੁਸੀਂ ਇੱਥੇ ਬੋਰਨ ਆ, ਤੁਹਾਨੂੰ ਜ਼ਿਆਦਾ ਕੁਛ ਪਤਾ ਨਹੀਂ ਹੁੰਦਾ। ਸੋ unless someone is like being that figure and being like this is what's going on back home and this is why it's important, I think ਉਹ ਬਹੁਤ ਜ਼ਿਆਦਾ impact create ਕਰਦਾ ਹੈ। That's really great. ਮੈਨੂੰ ਲੱਗਦਾ ਹੈ ਕਿ ਕਾਫੀ ਤੁਸੀਂ ਆਪਣੇ ਪੇਰੈਂਟਸ ਰਾਹੀਂ, ਆਪਣੀ ਫੈਮਿਲੀ ਰਾਹੀਂ ਤੁਸੀਂ ਜੁੜੇ, ਬਿਕਾਜ਼ ਇੱਕ ਤਾਂ ਤੁਹਾਡੀ ਪੰਜਾਬੀ ਵੀ ਬਹੁਤ ਸੋਹਣੀ ਹੈ। ਤੁਸੀਂ ਆਪ ਕਦੀ ਇੰਡੀਆ ਗਏ, have you visited India? Yeah, so ਤਾਂ ਕਰਕੇ ਵੀ ਮੇਰਾ ਖਿਆਲ ਤੁਸੀਂ ਜੁੜੇ ਹੋਏ ਆ। ਈਵਨ ਤੁਸੀਂ ਥੋੜ੍ਹਾ ਜਿਹਾ ਮੈਨੂੰ ਦੱਸ ਸਕਦੇ ਆ ਕਿ ਜਦੋਂ ਇੱਕ ਤੁਹਾਡੀ ਓਬਵੀਅਸਲੀ ਤੁਸੀਂ ਸਟੂਡੈਂਟ ਆ, ਤੁਸੀਂ ਪੜ੍ਹਦੇ ਵੀ ਆ, ਤੁਸੀਂ ਕੰਮ ਵੀ ਕਰਦੇ ਹੋਵੋਗੇ, ਐਂਡ ਟੂ ਮੇਨਟੇਨ ਦੈਟ ਵਰਕ ਲਾਈਫ ਸਕੂਲ ਬੈਲੈਂਸ, ਉੱਤੋਂ ਤੁਸੀਂ ਵੋਲੰਟੀਅਰ ਕਰ ਰਹੇ ਆ, ਕੀ ਮੋਟੀਵੇਸ਼ਨ ਹੈ ਇਹਦੇ ਪਿੱਛੇ? ਜਿਹੜਾ ਆਈ ਥਿੰਕ ਪ੍ਰੋਬਲਮ ਕਰਦੇ ਸੀ ਆਪਾਂ ਜਿਹੜੀ ਗੱਲਾਂ ਕਰ ਰਹੇ ਹਾਂ ਕਿ ਜਿਹੜੇ ਸਾਡੇ ਰੂਟਸ ਆ ਪੰਜਾਬ 'ਚ ਹੀ ਆ, ਮਾਪਿਆਂ ਤੋਂ ਸਿੱਖਣ ਤੋਂ ਮਿਲਦਾ ਹੈ, ਦਾਦਾ ਦਾਦੀ ਤੋਂ ਸਿੱਖਣ ਤੋਂ ਮਿਲਦਾ ਆ, ਆਪਾਂ ਕਲਚਰ ਲਾਈਕ ਫੋਰਵਰਡ ਲੈ ਕੇ ਜਾਣਾ ਆ, ਤਾਂ ਇਹੀ ਹੁੰਦਾ ਇੱਕ ਮੋਟੀਵੇਸ਼ਨ ਐਂਡ ਉਹੀ ਡਰਾਈਵ ਕਰਦਾ ਕਿ ਆਪਾਂ ਸਾਰਾ ਕੁਛ ਟਾਈਮ ਮੈਨੇਜ ਕਰਕੇ ਜਦੋਂ ਹੁਣ ਕਲਚਰ ਸ਼ੋ ਹੋਣਾ ਆ। ਜੀ I think that definitely drives the rest of the team as well too. I can tell you're both very ignited and ਤੁਸੀਂ ਤੁਹਾਨੂੰ ਬਹੁਤ ਇਸ ਚੀਜ਼ ਨੂੰ ਲੈ ਕੇ ਚਾਹ ਕੇ ਆਪਾਂ ਤਾਂ ਹਜੇ ਪਿਛਲੇ ਵੀਕ ਹੀ ਮੀਟਿੰਗ ਕੀਤੀ, ਅੱਜ ਤੁਸੀਂ ਪਹੁੰਚ ਗਏ ਹੋ ਇੰਟਰਵਿਊ ਕਰਨ ਕੇ ਅਸੀਂ ਇਹਦੇ ਬਾਰੇ ਗੱਲ ਕਰਦੇ ਹਾਂ। ਪਰ ਕੋਈ ਵੀ ਤੁਸੀਂ ਸ਼ੋਅ ਆਰਗੇਨਾਈਜ਼ ਕਰਦੇ, ਕੋਈ ਇਵੈਂਟ, ਫੰਡਰੇਜ਼ਰ ਹੋਵੇ, ਚੈਰਿਟੀ ਹੋਵੇ, ਜਾਂ ਉਹਦਾ ਵੈਸੇ ਐਂਟਰਟੇਨਮੈਂਟ ਵਾਸਤੇ ਹੋਵੇ, ਉਹਦੇ ਪਿੱਛੇ ਮਿਹਨਤ ਬਹੁਤ ਹੈ, ਕੰਮ ਬਹੁਤ ਹੈ। ਸੋ what is the most hardest part of it? ਕਿਹੜੀ ਚੀਜ਼ ਕਈ ਵਾਰੀ ਤੁਸੀਂ ਹੋ ਸਕਦਾ ਕਈ ਵਾਰੀ ਤੁਸੀਂ ਪਛਤਾਉਂਦੇ ਵੀ ਹੋਵੋਗੇ, ਹਾਏ ਪੰਗਾ ਲੈ ਲਿਆ, ਅਸੀਂ why are we doing this, right? Like this is too much now, right? So what's the hardest part of organizing an event like this? ਹਾਂਜੀ, I think it's mostly like ਜਦੋਂ ਵੀ ਤੁਸੀਂ ਕੋਈ ਇਵੈਂਟ ਕਰਨਾ, ਪਹਿਲਾਂ ਸੋਚ ਕੇ ਚੱਲਣਾ ਚਾਹੀਦਾ ਵੀ ਕੁਛ ਗਲਤ ਹੋਊਗਾ। ਸੋ ਹਮੇਸ਼ਾ ਲਾਈਕ ਲਾਸਟ ਮਿਨਟ 2 ਦਿਨ ਪਹਿਲਾਂ ਕੁਛ ਇੱਦਾਂ ਹੋਊਗਾ। I think a lot of it is ਉੱਥੋਂ ਹੀ ਸਿੱਖਣਾ ਮਿਲਦਾ। ਪਰ ਵੀ ਜਦੋਂ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਸੀਂ ਕਿੱਦਾਂ ਥਿੰਕਿੰਗ ਫਾਸਟ ਤੇ ਤੁਸੀਂ ਕਿੱਦਾਂ ਉਹਨੂੰ ਹੈਂਡਲ ਕਰਦੇ ਆ, ਪ੍ਰੈਸ਼ਰ ਥੱਲੇ ਕਿੱਦਾਂ ਵਰਕ ਕਰਨਾ ਆ। ਸੋ ਆਈ ਥਿੰਕ ਉਹ ਵੀ ਬਹੁਤ ਸਿੱਖਣ ਨੂੰ ਮਿਲਿਆ। ਅਸੀਂ ਜਦੋਂ ਮੈਂ ਸ਼ੁਰੂ ਕੀਤਾ, ਪ੍ਰੈਜ਼ੀਡੈਂਟ ਪਹਿਲਾਂ ਹੀ ਸਮਰ ਦੇ ਵਿੱਚ ਸ਼ੁਰੂ ਹੋ ਜਾਂਦੇ ਆ। ਸੋ ਅਸੀਂ ਸਮਰ ਦੇ ਵਿੱਚ ਸ਼ੁਰੂ ਕਰ ਦਿੰਦੀ ਆ ਪਲੈਨਿੰਗ ਵੀ, ਸਾਰਾ ਸਾਲ ਕਿੱਦਾਂ ਲੰਘਣਾ ਆ, ਅਸੀਂ ਹਾਇਰਿੰਗ ਕਦੋਂ ਕਰਨੀ ਆ। ਸੋ ਇਟਸ ਅ ਲੋਟ ਆਫ ਵਰਕ, ਬਟ ਆਈ ਥਿੰਕ what makes it worthwhile is that ਅਸੀਂ ਪ੍ਰੈਸ ਟੀਮ ਦੇ ਉੱਤੇ ਅਸੀਂ 4 ਜਾਣੇ ਆ। ਸੋ ਅਸੀਂ ਵੰਡ ਕੇ ਕਰ ਲਈਦਾ ਕੰਮ, ਤੇ ਜਦੋਂ ਵੀ ਸਾਨੂੰ ਲੱਗਦਾ ਵੀ ਥੋੜਾ ਹਾਰਡ ਆ ਤਾਂ ਹਮੇਸ਼ਾ everyone is just one phone call away. So I think ਜਿਹੜਾ ਤੁਹਾਨੂੰ ਸਪੋਰਟ ਸਿਸਟਮ ਮਿਲ ਜਾਂਦਾ ਹੈ ਤੁਹਾਡੇ ਆਲੇ ਦੁਆਲੇ, ਉਹ ਤੁਹਾਨੂੰ ਹੋਰ ਮੋਟੀਵੇਟ ਕਰ ਦਿੰਦਾ ਵੀ ਕਰਨਾ ਤਾਂ ਹੈਗਾ ਹੀ ਆ, ਚਾਹੇ ਕੋਈ ਵੀ ਪ੍ਰੋਬਲਮ ਆਵੇ। ਈਵਨ ਤੁਸੀਂ ਬਹੁਤ ਇਨਵੋਲਵਡ ਹੈਗੇ ਨੇ ਕਲਚਰ ਸ਼ੋਅ ਦੇ ਵਿੱਚ। ਥੋੜ੍ਹਾ ਜਿਹਾ ਸਾਨੂੰ ਇੱਕ ਵਾਰੀ ਫੇਰ ਜਿਹੜੇ ਵੀ ਸਾਡੇ ਦਰਸ਼ਕ ਅੱਜ ਜੁੜੇ ਆ, ਇਹਨਾਂ ਨੂੰ ਦੱਸੋ ਕਿ ਵਾਈ ਦਿਸ ਸ਼ੋਅ, ਹੈ ਨਾ, ਤੇ ਜਿਹੜੇ ਸਪੋਂਸਰ ਹਜੇ ਤੱਕ ਨਹੀਂ ਜੁੜੇ, ਬਿਕਾਜ਼ ਹਜੇ ਟਾਈਮ ਹੈਗਾ ਜੁੜਨ ਨੂੰ, ਉਹਨਾਂ ਨੂੰ ਕਿਉਂ ਜੁੜਨਾ ਚਾਹੀਦਾ? ਬਿਕਾਜ਼ ਜਿਹੜੇ ਬਿਜ਼ਨਸਿਸ ਆ, ਓਬਵੀਅਸਲੀ ਕਈ ਵਾਰੀ ਇੱਦਾਂ ਲੱਗਦਾ ਸਾਰਿਆਂ ਨੂੰ ਕਿ ਉਹ ਪੈਸੇ ਬਣਾਉਂਦੇ, ਉਹਨਾਂ ਕੋਲ ਪੈਸੇ ਹੈਗੇ, ਉਹ ਇੱਦਾਂ ਦੀ ਚੀਜ਼ਾਂ ਨੂੰ ਡੋਨੇਟ ਕਰਦੇ, ਪਰ ਉਹਨਾਂ ਕੋਲ ਵੀ ਓਬਵੀਅਸਲੀ ਬਜਟ ਹੁੰਦੀ ਹੈ ਕਈ ਵਾਰੀ, they can, but sometimes there's always a great cause. ਇੱਕ ਤਾਂ ਆਪਾਂ ਜਾਣਦੇ ਫਾਊਂਡੇਸ਼ਨ ਹੈਗੀ ਆ, ਪਰ UBC ਯੂਨੀਵਰਸਿਟੀ ਵਰਗੇ ਜਿਹੜੇ ਕਲੱਬਸ ਆ ਕਈ ਵਾਰੀ ਨੈਗਲੈਕਟ ਹੋ ਜਾਂਦੇ ਆ, we overlook them, ਕਿ ਸਾਨੂੰ ਲੱਗਦਾ ਜੇ ਤੁਹਾਡੀ ਜਿਹੜੀ ਦੁਨੀਆ ਉਹ ਵੱਖਰੀ ਆ ਸਾਡੇ ਤੋਂ, ਹੈ ਨਾ। ਸੋ ਥੋੜਾ ਜਿਹਾ ਦੱਸੋ ਕਿ why UBC Bhangra Club, why UBC Culture Show, why the show on the 18th? I'll start off with the show on the 18th. So ਜਿਹੜਾ ਸਾਡਾ ਸ਼ੋਅ ਹੋਣਾ ਹੈ, ਤੁਸੀਂ
ਪੂਰੀ ਤਰ੍ਹਾਂ ਐਂਟਰਟੇਨ ਹੋਵੋਗੇ ਤਾਂ ਜਿੱਦਾਂ ਅਸੀਂ ਗੱਲਾਂ ਕਰਦੇ ਸੀ ਕਿ ਤੁਹਾਨੂੰ ਮੈਸੇਜ ਵੀ ਬਹੁਤ ਚੰਗੇ ਮਿਲਣਗੇ ਤਾਂ ਜੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਣਗੇ ਆਪਣਾ ਪੰਜਾਬੀ ਕਲਚਰ ਦੇ ਵਧੂਗਾ ਸਾਰਿਆਂ ਦੀ ਮਿਹਨਤ ਉੱਤੇ ਬਹੁਤ ਲੱਗੀ ਜਿੱਦਾਂ ਪ੍ਰਭੂ ਨੇ ਵੀ ਕਿਹਾ ਬਹੁਤ ਮਹੀਨਿਆਂ ਤੋਂ ਸੋ ਤੁਸੀਂ ਜ਼ਰੂਰ ਆਇਓ ਸੈਟਰਡੇ ਨੂੰ ਤਾਂ in terms of sponsors ਜੇ ਤੁਸੀਂ ਹਜੇ ਵੀ ਸਾਡੇ ਨਾਲ ਕਨੈਕਟ ਹੋਣਾ ਚਾਹੁੰਦੇ ਹੋ ਤੁਸੀਂ you can send us an email ubcbhangraclub@gmail.com and reach out to us on Instagram @ubcbhangraclub. Great. And so ਤੁਹਾਡੇ ਜਿਹੜੇ social media handles ਇਹੀ ਆ Instagram ਦੇ ਉੱਤੇ ਆ? Okay, and ਜੇ ਕਿਸੇ ਨੇ ਟਿਕਟ ਲੈਣੀ ਹੋਵੇ ਉਹਦੇ ਬਾਰੇ ਥੋੜਾ ਜਿਹਾ ਦੱਸੋ ਉਹ ਸਾਡੀ Instagram ਤੇ ਜਾ ਕੇ ਸਾਡਾ ਇੱਕ ਲਿੰਕ ਟਰੀ ਆ ਉਹਦੇ ਉੱਤੇ ਐਂਡ ਸਿੱਧਾ ਲਿਖਿਆ ਹੋਇਆ ਵੀ ਕਲਚਰ ਸ਼ੋ ਟਿਕਟਸ ਤੁਹਾਨੂੰ ਸਿੱਧੇ ਸ਼ੋ ਪਾਸ ਦੇ ਲਿੰਕ ਤੇ ਲੈ ਕੇ ਜਾਣਗੇ ਤੇ ਇਟਸ ਅ ਰੀਲੀ ਈਜ਼ੀ ਪ੍ਰੋਸੈਸ Great. Yeah. And you know what, ਮੈਂ ਸ਼ੁਰੂ ਤੋਂ ਤਾਂ ਨਾ ਇੱਕ ਬੋਲੀਆਂ ਦੀ ਜ਼ਿਕਰ ਕੀਤਾ ਸੀਗਾ ਵੀ ਇਹਦੇ ਵਿੱਚ ਮੈਨੂੰ ਪਤਾ ਭੰਗੜਾ ਤਾਂ ਪੈਣਾ ਹੀ ਆ ਤਾਂ ਅਸੀਂ ਦੇਖਦੇ ਆ ਪਰ ਤੁਸੀਂ ਹੈ ਨਾ ਗੱਲ ਕੀਤੀ ਸੀ ਕਿ ਤੁਸੀਂ ਆਪਣੀ ਫੈਮਿਲੀ ਨਾਲ ਬਹੁਤ ਕਨੈਕਟਡ ਆ ਤੁਸੀਂ ਮੰਮੀ ਦਾ ਜ਼ਿਕਰ ਕੀਤਾ ਆ ਕਿ ਮੈਂ ਬੋਲੀਆਂ ਮੰਮੀ ਤੋਂ ਸਿੱਖੀਆਂ ਆ ਸੋ ਕੋਈ ਵੀ ਤੁਸੀਂ ਬੋਲੀ ਪਾਉਣਾ ਚਾਹੋਗੇ ਇਕੱਠੀ ਪਾ ਸਕਦੇ ਇਕੱਲੇ ਪਾ ਸਕਦੇ ਆ ਅਸੀਂ ਜ਼ਰੂਰ ਤੁਹਾਤੋਂ ਸੁਣਨਾ ਚਾਹਾਂਗੇ ਬਿਕਾਜ਼ ਯੂ ਨੋ ਅਸੀਂ ਮੈਂ ਆਪ ਗਿੱਧੇ ਦੀ ਬਹੁਤ ਸ਼ੌਕੀਨ ਆ ਐਂਡ ਸੋ ਲੈਟਸ ਹੀਅਰ ਸਮਥਿੰਗ ਚਲੋ which one yeah okay all right on the count of 3 girls 1 2 3 ਮੇਰੀ ਸੱਸ ਬੜੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ ਮੇਰੀ ਸੱਸ ਬੜੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ ਮੈਂ ਵੀ ਜੁੱਤੀ ਪਾਉਣੀ ਆ ਮੁੰਡਿਆ ਰਾਜ਼ੀ ਰਹਿ ਜਾ ਗੁੱਸੇ ਤੇਰੀ ਮਾਂ ਕੜਕਾਉਣੀ ਆ ਮੁੰਡਿਆ ਰਾਜ਼ੀ ਰਹਿ ਜਾ ਗੁੱਸੇ ਤੇਰੀ ਮਾਂ ਕੜਕਾਉਣੀ ਆ ਬੱਲੇ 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 very good girls that's awesome you know what keep it up ਮੈਨੂੰ ਬਹੁਤ ਵਧੀਆ ਲੱਗਾ ਕਿ ਤੁਸੀਂ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਇੰਨਾ ਪ੍ਰਮੋਟ ਕਰ ਰਹੇ ਆ ਸਾਡੇ ਕਲਚਰ ਨੂੰ ਪ੍ਰਮੋਟ ਕਰ ਰਹੇ ਆ and you know we're very proud of you on behalf of the Sanjha TV team here and this is why we're proud to be part of the sponsoring process so ek vari fir any message that you have to our viewers please do give that out now ਹਾਂਜੀ ਅਸੀਂ ਬਸ ਨਹੀਂ ਕਹਿਣਾ ਚਾਹੁੰਦੇ ਹਾਂ ਜ਼ਰੂਰ ਸਾਡੇ ਕਲੱਬ ਨੂੰ ਸਪੋਰਟ ਕਰਿਓ ਤੇ ਬਾਹਰ ਆਇਓ ਸੈਟਰਡੇ ਫੈਬਰੂਰੀ 18 ਤੇ ਅਸੀਂ ਪ੍ਰੋਮਿਸ ਕਰਦੇ ਵੀ ਤੁਹਾਡੇ ਟਾਈਮ ਬਿਲਕੁਲ ਵੇਸਟ ਨਹੀਂ ਹੋਊਗਾ ਤੇ ਤੁਸੀਂ ਬਹੁਤ ਇੰਜੋਏ ਕਰੋਗੇ ਤੇ ਸਾਰੀ ਫੈਮਿਲੀ ਨੂੰ ਲੈ ਕੇ ਆਇਓ ਕਿਉਂਕਿ ਸਿੱਖਣ ਨੂੰ ਵੀ ਮਿਲੂਗਾ Exactly what she said. Thank you again so much, Eamon and you know, Prableen, we look forward to this show and having you guys back on with future events and an update as to how much was raised. So good luck on your venture and thank you so much for joining us. Thank you so much for having us. Thank you so much. ਉਮੀਦ ਕਰਦੀ ਅੱਜ ਦਾ ਸ਼ੋਅ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ ਤੇ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਤੁਸੀਂ ਸਾਰੇ ਹਮ ਕੇ ਆਪਣੇ ਪਰਿਵਾਰਾਂ ਸਮੇਤ ਇੱਥੇ ਪਹੁੰਚੋਗੇ ਜੈਨੇਸਿਸ ਥੀਏਟਰ ਡੈਲਟਾ ਫੈਬਰੂਰੀ 18 ਡੋਰਸ 5:30 ਵਜੇ ਖੁੱਲਣਗੇ ਸ਼ੋਅ ਜਿਹੜਾ 6 ਤੋਂ 9 ਵਜੇ ਤੱਕ ਲਿਖਿਆ ਜਾਵੇਗਾ ਸੋ ਸਾਡਾ ਵੀ ਫਰਜ਼ ਬਣਦਾ ਆ ਐਜ਼ ਪੈਰੈਂਟਸ ਐਜ਼ ਕਮਿਊਨਿਟੀ ਮੈਂਬਰਸ ਕਿ ਅਸੀਂ ਜਿਹੜੇ ਇਹੋ ਜਿਹੇ ਪ੍ਰੋਗਰਾਮ ਹੈ ਇਹਨਾਂ ਨੂੰ ਅਸੀਂ ਸਪੋਰਟ ਕਰੀਏ ਇਹਨੂੰ $10 ਦੀ ਬਹੁਤ ਜਿਹੜੀ ਸਸਤੀ ਟਿਕਟ ਹੈ ਅਸੀਂ ਕਾਫੀ ਦੇ ਉੱਤੇ ਕਈ ਵਾਰੀ ਵੇਸਟ ਕਰ ਲੈਂਦੇ ਇੰਨੇ ਪੈਸੇ ਸੋ ਜ਼ਰੂਰ ਜਾ ਕੇ ਤੁਸੀਂ ਇਹਨਾਂ ਦੀ Instagram handle ਦੇ ਉੱਤੇ ਜਾ ਕੇ ਜਿਹੜਾ ਲਿੰਕ ਟਰੀ ਦੇ ਉੱਤੇ ਲਿੰਕ ਹੈ ਉਹਨੂੰ ਕਲਿੱਕ ਕਰਕੇ ਅੱਜ ਹੀ ਆਪਣੀ ਟਿਕਟ ਖਰੀਦੋ ਕਿਉਂਕਿ ਬਿਲਕੁਲ ਥੋੜੇ ਦਿਨ ਰਹਿ ਗਏ ਆ ਸੋ ਯੂ ਡੋਂਟ ਵਾਂਟ ਟੂ ਮਿਸ ਆਊਟ ਔਨ ਦਿਸ ਪ੍ਰੋਗਰਾਮ ਬਹੁਤ ਵਧੀਆ ਉੱਥੇ ਫੈਸ਼ਨ ਸ਼ੋਅ ਵੀ ਹੋਗਾ ਭੰਗੜੇ ਤੇ ਗਿੱਧੇ ਦੇ ਪ੍ਰੋਗਰਾਮ ਰਾਫਲਸ ਕਿਟ ਵੀ ਹੋਵੇਗਾ ਸੋ ਪਰਿਵਾਰਿਕ ਸ਼ੋਅ ਆ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਸੋ ਇੱਕ ਆਊਟਿੰਗ ਵੀ ਵਧੀਆ ਹੋ ਜਾਂਦੀ ਬਹਾਨੇ ਦੇ ਨਾਲ ਐਂਡ ਸੈਟਰਡੇ ਆ ਦੂਜੇ ਦਿਨ ਛੁੱਟੀ ਆ ਤਾਂ ਸੋ ਅਗੇਨ ਤੁਸੀਂ ਪਹੁੰਚੋ ਤੇ ਉਮੀਦ ਕਰਦੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ ਐਂਡ ਅਗੇਨ ਅਸੀਂ ਤੁਹਾਨੂੰ ਮਿਲਦੇ ਲਾਈਵ ਔਨ 에ਅਰ ਔਨ the 18th at Sukhi Bhat Motors so ਜ਼ਰੂਰ 1 to 5 ਤੁਸੀਂ ਟੂਨ ਇਨ ਕਰਿਓ ਅਗਲੇ ਪ੍ਰੋਗਰਾਮ ਤਾਈਂ ਤੁਹਾਡੀ ਆਪਣੀ ਸੁੱਖੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ